ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਬੀ ਸਟਾਈਲਿਸ਼ 'ਤੇ। ਅਤੇ ਜਿਵੇਂ ਆਪਾਂ ਰੋਜ਼ ਕੁਛ ਨਾ ਕੁਛ ਨਵਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਔਰ ਅੱਜ ਫਿਰ ਮੈਂ ਕੋਟਨ ਦੇ ਸੂਟਸ ਆ, ਜਿਵੇਂ ਕੱਟ ਵਰਕ ਦਾ ਸਪੈਸ਼ਲ ਟ੍ਰੈਂਡ ਚੱਲ ਰਿਹਾ ਉਸ ਡਿਜ਼ਾਈਨ ਹੈ ਜਿਹੜੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਕੱਟ ਵਰਕ ਹੈ, ਜਿਵੇਂ ਇੱਕ ਤਾਂ ਆਪਾਂ ਸਿੰਪਲ ਕੱਟ ਵਰਕ ਕਰਦੇ ਹਾਂ, ਕੱਟ ਵਰਕ ਦੇ ਵਿੱਚ ਡਿਜ਼ਾਈਨਿੰਗ ਕਰਦੇ ਹਾਂ, ਸੋ ਉਸ ਤਰ੍ਹਾਂ ਦੇ ਪੀਸ ਹੈਗੇ ਆ ਇਹ। ਇਹਦਾ ਐਕਚੁਅਲੀ ਬਹੁਤ ਟ੍ਰੈਂਡ ਹੈਗਾ, ਜਿਵੇਂ ਦੇਖੋ ਥੋੜ੍ਹਾ ਜਿਹਾ ਪਾਰਟੀ ਵੇਅਰ ਹੀ ਸਟੱਫ ਹੈ, ਥੋੜ੍ਹਾ ਪਾਰਟੀ ਵੇਅਰ ਹੈ, ਕੋਟਨ ਵਿਦ ਥੋੜ੍ਹਾ ਸ਼ਾਈਨ ਵਾਲਾ ਸਟੱਫ ਹੈ, ਨੀਚੇ ਤੋਂ ਪਲੇਨ ਹੈ, ਉੱਪਰ ਤੋਂ ਇਹ ਜਿਹੜਾ ਸ਼ੇਡ ਹੈਗਾ ਇਹ ਡਬਲ ਸ਼ੇਡਿਡ ਜਿਹਾ ਹੈਗਾ, ਗੋਲਡਨ ਵਿਦ ਪਰਪਲ ਗਾਜਰੀ ਜਿਹਾ ਕਹਿ ਸਕਦੇ ਹੋ ਸ਼ੇਡ ਤੁਸੀਂ ਇਹਨੂੰ। ਔਰ ਇਹਦੇ 'ਚ ਦੇਖੋ ਤੁਸੀਂ ਇਹਦੇ ਨੀਚੇ ਕੱਟ ਵਰਕ ਕੀਤਾ ਹੋਇਆ ਜੀ ਅਸੀਂ। ਇਹ ਐਕਚੁਅਲੀ ਕਈ ਵਾਰ ਤਾਂ ਕੋਈ ਵਿੱਚੋਂ ਜਿਹੜੇ ਆਪਾਂ ਕੱਟ ਨਹੀਂ ਕਰਵਾਉਂਦਾ, ਕਈ ਵਾਰੀ ਆਪਾਂ ਕਰਦੇ ਹਾਂ, ਸੋ ਇਹ ਦੇਖੋ ਸਾਰਾ ਆਪਾਂ ਜਿਹੜਾ ਕੱਟ ਵਰਕ ਕੀਤਾ ਹੋਇਆ ਡਿਜ਼ਾਈਨ। ਔਰ ਸਪੈਸ਼ਲ ਇਹ ਹੈ ਵੀ ਇਹ ਜਿਹੜਾ ਨਾਲ ਦੇ ਸ਼ੇਡ ਨਾਲ ਹੀ ਜ਼ਿਆਦਾ ਬੈਟਰ ਲੱਗਦਾ, ਬਾਕੀ ਤੁਸੀਂ ਲਾਈਟ ਸ਼ੇਡ 'ਤੇ ਜਿਵੇਂ ਜੇ ਉੱਪਰ ਜਿਹੜਾ ਆਪਾਂ ਸਿੰਗਲ ਥਰੈਡ ਨਾਲ ਜੋ ਵਰਕ ਕਰ ਰਹੇ ਹੈਗੇ ਹਾਂ ਉਹ ਤੁਸੀਂ ਅਲੱਗ ਸ਼ੇਡ ਦਾ ਵੀ ਕਰ ਸਕਦੇ ਹੋ, ਜਿਵੇਂ ਇਹ ਥੋੜ੍ਹਾ ਜਿਹਾ ਸੋਬਰ ਜਿਹਾ ਪੀਸ ਬਣ ਗਿਆ, ਲਾਈਟ ਡਾਰਕ ਦਾ ਆਪਾਂ ਕੰਬੀਨੇਸ਼ਨ ਦਿੱਤਾ ਨਾਲ ਦੇ ਸ਼ੇਡ ਨਾਲ, ਸੋ ਇਹ ਦੇਖੋ ਜੀ ਬਹੁਤ ਹੀ ਇਹ ਵਧੀਆ ਪੀਸ ਬਣਿਆ ਹੋਇਆ, ਸਾਰਾ ਪ੍ਰੋਪਰ ਪੂਰੀ ਫਿਨਿਸ਼ਿੰਗ ਨਾਲ ਜਿਹੜਾ ਇਹ ਕੱਟ ਵਰਕ ਕੀਤਾ ਹੋਇਆ। ਔਰ ਇਹ ਸੂਟ ਹੈ ਜਿਹੜਾ ਜੀ ਰੈਡੀ ਹੈ, ਇਹਦੇ ਬਾਜੂ ਵੀ ਦੇਖੋ ਤੁਸੀਂ, ਬਾਜੂ ਵੀ ਬਣੇ ਹੋਏ ਆ, ਬੜੇ ਨੀਟ ਐਂਡ ਕਲੀਨ ਆ ਜਿਹੜੇ ਇਹ ਕੱਟ ਵਰਕ ਹੋਇਆ ਹੋਇਆ, ਇਸੇ ਤਰ੍ਹਾਂ ਹੀ ਘੇਰਾ ਹੈਗਾ। ਅਤੇ ਇਹ ਸੂਟ ਰੈਡੀ ਹੈ ਜੀ, ਜੇ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਕਰ ਸਕਦਾ। ਸੋ ਆਪਣਾ ਜਿਹੜਾ ਨੈਕਸਟ ਹੈ ਇਹ, ਜਿਵੇਂ ਹੁਣ ਤੁਸੀਂ ਕੋਈ ਵੀ ਪ੍ਰਿੰਟਡ ਸੂਟ ਲੈਂਦੇ ਹੈਗੇ ਹੋ ਤਾਂ ਤੁਸੀਂ ਉਹਦੇ 'ਤੇ, ਜਿਵੇਂ ਪ੍ਰਿੰਟਡ ਸੂਟ ਹੈਗਾ ਇਹਦੇ ਬੈਕ ਫਰੰਟ 'ਤੇ ਇਹਨੇ ਕੀਤਾ ਹੋਇਆ, ਇਹਨੂੰ ਅਸੀਂ ਵਿੱਚੋਂ ਕੱਟ ਨਹੀਂ ਕੀਤਾ ਕਿਉਂਕਿ ਥੋੜ੍ਹਾ ਜੋਰਜਟ ਸਟੱਫ ਸੀਗਾ ਇਹ, ਔਰ ਫਿਰ ਇਹ ਥੋੜ੍ਹਾ ਜਿਹਾ ਇਹਦੀ ਮਤਲਬ ਇਹ ਜ਼ਿਆਦਾ ਉਹ ਹੋ ਜਾਂਦਾ ਵਿੱਚ ਦੀ ਸਟੱਫ, ਥੋੜ੍ਹਾ ਜਿਹਾ ਇਹਦਾ ਉਹ ਹੁੰਦਾ, ਕੋਟਨ 'ਤੇ ਜ਼ਿਆਦਾ ਬੈਟਰ ਰਹਿੰਦਾ ਹੈ ਜਿਹੜਾ ਕੱਟ ਵਰਕ ਕਰਦੇ ਹੋ। ਅਤੇ ਬਹੁਤ ਹੀ ਜਿਹੜੇ ਫਲਾਰ ਦੇ ਵਿੱਚ ਕਲਰ ਹੈ ਉਹ ਵੀ ਅਸੀਂ ਨੀਚੇ ਕੱਟ ਵਰਕ 'ਚ ਦਿੱਤੇ ਹੋਏ ਹੈ ਜੀ। ਔਰ ਇਹਦੇ ਨਾਲ ਜਿਹੜਾ ਇਹ ਸੂਟ ਹੈ ਥੋੜ੍ਹਾ ਜਿਹਾ ਸਪੈਸ਼ਲ ਔਰ ਬੁਟੀਕ ਸਟਾਈਲ ਬਣ ਜਾਂਦਾ, ਪ੍ਰਿੰਟ ਆਮ ਸੂਟ ਨਹੀਂ ਲੱਗਦਾ ਇਹ। ਸੋ ਜਿਹੜਾ ਨੈਕਸਟ ਪੀਸ ਹੈਗਾ ਇਹ ਹੈਗਾ, ਜਿਵੇਂ ਕਿ ਵਰਕ ਤੁਸੀਂ ਕੋਈ ਵੀ ਵਰਕ ਕਰਾਉਂਦੇ ਹੋ ਸ਼ਰਟ 'ਤੇ ਤਾਂ ਤੁਸੀਂ ਪਲਾਜ਼ੋ 'ਤੇ ਜਿਹੜਾ ਵੀ ਇਹ ਕੱਟ ਵਰਕ ਕਰਵਾ ਸਕਦੇ ਹੋ। ਇਹ ਦੇਖੋ ਇਹ ਜਿਹੜਾ ਇਹ ਡਿਜ਼ਾਈਨ ਹੈ ਤੁਸੀਂ ਸ਼ਰਟ 'ਤੇ ਵੀ ਬਣਾ ਸਕਦੇ ਹੋ, ਘੇਰੇ 'ਤੇ ਵੀ ਬਣਾ ਸਕਦੇ ਹੋ। ਇੱਕ ਡਿਜ਼ਾਈਨ ਮੈਨੂੰ ਤੁਹਾਨੂੰ ਉਹ ਦਿਖਾਤਾ ਕੱਟ ਵਰਕ ਦਾ, ਇੱਕ ਡਿਜ਼ਾਈਨ ਇਹ ਦਿਖਾਇਆ ਹੋਇਆ, ਦੇਖੋ ਇਹ ਪਲਾਜ਼ੋ 'ਤੇ ਬਣਿਆ ਹੋਇਆ ਜੀ। ਔਰ ਇਹਦੇ ਨਾਲ ਦਾ ਜਿਹੜਾ ਸ਼ਰਟ ਹੈ ਵੈਸੇ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਪਹਿਲਾਂ, ਔਰ ਮੈਂ ਹੁਣ ਵੀ ਦਿਖਾਉਣਾ ਚਾਹੂੰਗੀ ਜਿਹੜਾ ਮੇਰਾ ਇਹ ਡੋਰੀ ਵਰਕ ਵਾਲਾ ਸੂਟ ਹੈ। ਇਹ ਦੇਖੋ ਉੱਪਰ ਡੋਰੀ ਵਰਕ ਹੈ, ਨੋ ਮੈਟਰ ਇਸੇ ਤਰ੍ਹਾਂ ਦੇ ਥੋੜ੍ਹੇ ਜਿਹੇ ਅਲੱਗ ਸਟਾਈਲ ਹੈ ਜਿਹੜਾ ਚੱਲਦਾ ਹੈਗਾ, ਉੱਪਰ ਡੋਰੀ ਵਰਕ ਹੈ, ਗੋਲਡਨ ਵਰਕ ਹੈ, ਸੋ ਉਹਦੇ ਨਾਲ ਆ ਜਿਹੜਾ ਉਹਨੂੰ ਸਪੈਸ਼ਲ ਜਿਹਾ ਸੂਟ ਬਣਾਉਣ ਲਈ ਨੀਚੇ ਜਿਹੜਾ ਇਹ ਪਲਾਜ਼ੋ 'ਤੇ ਕੱਟ ਵਰਕ ਹੈ ਜੀ, ਇਹਦੇ ਨਾਲ ਇੱਕ ਡਿਫਰੈਂਟ ਜਿਹਾ ਲੁੱਕ ਆ ਜਾਂਦਾ ਸੂਟ ਦਾ। ਸੋ ਇਹ ਮੈਨੂੰ ਜ਼ਰੂਰ ਦੱਸਿਓ ਜੀ ਤੁਹਾਨੂੰ ਕਿਵੇਂ ਦੇ ਲੱਗਦਾ, ਦੇਖੋ ਕਿੰਨਾ ਸਫਾਈ ਨਾਲ ਅਤੇ ਹੋਇਆ ਹੋਇਆ ਵਰਕ ਹੈ, ਅਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੇ ਲੱਗ ਰਹੇ ਆ ਸੂਟ। ਔਰ ਤੁਸੀਂ ਡਿਸਕ੍ਰਿਪਸ਼ਨ ਬੋਕਸ ਦੇ ਵਿੱਚ ਮੇਰਾ ਫੋਨ ਨੰਬਰ ਹੋਊਗਾ, ਪਲੀਜ਼ ਉੱਥੇ ਪ੍ਰਾਈਜ਼ ਨਾ ਪੁੱਛਿਆ ਕਰੋ, ਮੈਨੂੰ ਵਟਸਐਪ ਉੱਤੇ ਹੀ ਪੁੱਛੋ ਕਿਉਂਕਿ ਜਦੋਂ ਮੈਂ ਵਟਸਐਪ 'ਤੇ ਸਾਰਾ ਦਿਨ ਰਿਪਲਾਈ ਕਰਦੀ ਹਾਂ ਤਾਂ ਬਹੁਤ ਲੰਬੀ ਚੈਟ ਹੋ ਜਾਂਦੀ ਹੈ, ਸੋ ਮੈਂ ਯੂਟਿਊਬ 'ਤੇ ਉੱਥੇ ਮੈਂ ਐਡੀ ਲੰਬੀ ਚੈਟ ਨਹੀਂ ਕਰਨਾ ਚਾਹੁੰਦੀ ਕਿਉਂਕਿ ਇੱਥੇ ਵੀ ਮੈਂ ਜੇ ਵਟਸਐਪ 'ਤੇ ਤੁਹਾਨੂੰ ਇੱਕ ਤਰ੍ਹਾਂ ਨਾਲ ਕੋਈ ਵੀ ਰੇਂਜ ਮੈਂ ਦੱਸ ਦਿੰਦੀ ਹਾਂ ਤਾਂ ਬਹੁਤ ਸਾਰੇ ਕੁਸ਼ਚਨਸ ਹੁੰਦੇ ਆ ਲੇਡੀਜ਼ ਦੇ, ਫਿਰ ਜਿਹਨੂੰ ਐਵੇਂ ਕਰਾਉਣਾ ਹੋਵੇ, ਸੈਮੀ 'ਤੇ ਕਰਾਉਣਾ ਹੋਵੇ, ਪਿਓਰ 'ਤੇ ਕਰਾਉਣਾ ਹੋਵੇ, ਸੋ ਤੁਸੀਂ ਨੰਬਰ ਆਪਣਾ ਮੇਰਾ ਫੀਡ ਕਰੋ ਔਰ ਮੈਨੂੰ ਵਟਸਐਪ 'ਤੇ ਹੀ ਕਰੋ, ਮੈਨੂੰ ਕਾਲ ਵੀ ਨਾ ਕਰੋ ਕਿਉਂਕਿ ਕਾਲ ਮੇਰੇ ਤੋਂ ਪਿੱਕ ਨਹੀਂ ਹੋ ਰਹੀ ਆ। ਸੋ ਬਹੁਤ ਬਹੁਤ ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ ਪਿਆਰ ਦੇਣ ਲਈ, ਇੰਨਾ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ, ਔਰ ਇਸੇ ਤਰ੍ਹਾਂ ਬਣੇ ਰਹੋ ਜੀ ਮੇਰੇ ਚੈਨਲ ਬੀ ਸਟਾਈਲਿਸ਼ 'ਤੇ। ਥੈਂਕ ਯੂ ਸੋ ਮੱਚ ਜੀ।